ਯਾਰ ਪਲੀਜ਼ ਅੱਜ ਮੈਂ ਦਾਦੂ ਨਾਲ ਸੌਂਗੀ। ਕਿੰਨਾ ਦਿਨਾਂ ਬਾਅਦ ਤਾਂ ਦਾਦੂ ਘਰੇ ਆਏ ਨੇ, ਮੈਂ ਦਾਦੂ ਨਾਲ ਹੀ ਸੌਂਗੀ। ਨਹੀਂ ਪੁੱਤਰ, ਦਾਦੂ ਨੂੰ ਹਲੇ ਰੈਸਟ ਦੀ ਲੋੜ ਹੈ ਨਾ, ਆਪਾਂ ਕਦੇ ਫਿਰ ਸੌਵਾਂਗੇ ਦਾਦੂ ਨਾਲ, ਠੀਕ ਹੈ? ਪ੍ਰੀਤ ਪੁੱਤਰ, ਡੈਡ ਅੱਜ ਸਾਡੀ ਪਰੀ ਆਪਣੇ ਦਾਦੂ ਕੋਲ ਹੀ ਸੋਈ। ਦਾਦੂ ਲਵ ਯੂ, ਲਵ ਯੂ ਡੈਡ, ਲਵ ਯੂ ਮਮ। ਪਰੀ ਬੇਟੇ, ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ। ਇੱਕ ਪਰੀਆਂ ਦਾ ਦੇਸ਼ ਹੁੰਦਾ ਹੈ, ਉੱਥੇ ਬਹੁਤ ਹੀ ਸੋਹਣੀਆਂ ਸੋਹਣੀਆਂ ਪਰੀਆਂ ਰਹਿੰਦੀਆਂ। ਅੱਛਾ ਦਾਦੂ। ਉਹਨਾਂ ਚੋਂ ਇੱਕ ਪਰੀ ਇੰਨੀ ਸੋਹਣੀ ਹੁੰਦੀ ਏ, ਬਿਲਕੁਲ ਤੇਰੇ ਵਰਗੀ ਸੋਹਣੀ। ਉਹਦੇ ਨਾਲ ਇੱਕ ਹੋਰ ਪਰੀ ਹੁੰਦੀ ਏ, ਕਹਿੰਦੀ ਏ ਨਹੀਂ ਮੈਂ ਇਸ ਤੋਂ ਜ਼ਿਆਦਾ ਸੋਹਣੀ ਹਾਂ। ਅਤੇ ਉਹਨਾਂ ਦੀ ਆਪਸ ਵਿੱਚ ਬਹੁਤ ਤਕਰਾਰ ਰਹਿੰਦੀ ਏ। ਪਰ ਜਿਹੜੀ ਤੇਰੇ ਵਾਲੀ ਪਰੀ ਹੁੰਦੀ ਏ, ਉਹ ਉਹਨੂੰ ਕੁਛ ਨਹੀਂ ਕਹਿੰਦੀ। ਉਹ ਕਹਿੰਦੀ ਏ ਕੋਈ ਗੱਲ ਨਹੀਂ। ਲਓ ਜੀ, ਮੂੰਹ ਮਿੱਠਾ ਕਰੋ, ਪਰ ਥੋੜਾ ਖਾਓ। ਜਿਆਦਾ ਮਿੱਠਾ ਤੁਹਾਡੇ ਵਾਸਤੇ ਨੁਕਸਾਨਦਾਇਕ ਆ। ਕਿਸ ਖੁਸ਼ੀ ਚ ਸਰਦਾਰਨੀ? ਉਹ ਖੁਸ਼ੀ ਵੀ ਦੱਸਦੀ ਆ, ਖਾਓ ਤਾਂ ਸਹੀ। ਕਿਮਸੀ ਦਾ ਫੋਨ ਆਇਆ ਸੀ ਕੈਨੇਡਾ ਤੋਂ। ਅੱਛਾ। ਆਪਣੀ ਜਿਹੜੀ ਪ੍ਰਾਪਰਟੀ ਹੈ ਨਾ ਕੈਨੇਡਾ ਵਾਲੀ, ਉਹ ਕੇਸ ਆਪਣੇ ਹੱਕ ਚ ਹੋ ਗਿਆ। ਹੈ? ਹਾਂ, ਇਹ ਤਾਂ ਵਾਕਈ ਖੁਸ਼ੀ ਦੀ ਗੱਲ ਹੈ। ਹੈ ਨਾ ਮੇਰੀ ਪੋਤੀ ਕਿੰਨੇ ਕਰਮਾਂ ਵਾਲੀ। ਨਾ, ਤੇਰੀ ਕੱਲੀ ਦੀ ਪੋਤੀ ਹੈ, ਮੇਰੀ ਵੀ ਪੋਤੀ ਲੱਗਦੀ ਹੈ। ਅੱਛਾ ਜੀ, ਹੁਣ ਤੁਹਾਡੀ ਵੀ ਪੋਤੀ ਹੋ ਗਈ। ਲਓ ਫਿਰ ਇਸ ਖੁਸ਼ੀ ਚ ਫੇਰ ਖਾਓ। ਹੁਣ ਤੂੰ ਪਹਿਲਾਂ ਖਾ ਔਰ ਰੱਜ ਕੇ ਖਾਈ, ਕਿਉਂਕਿ ਤੂੰ ਬਿਲਕੁਲ ਠੀਕ ਹੈ। ਦਾਦੂ ਅੱਜ ਆਪਾਂ ਕਿੰਨਾ ਇੰਜੋਏ ਕੀਤਾ ਨਾ। ਇਹ ਤੂੰ ਮੈਨੂੰ ਕਿੱਥੇ ਲੈ ਆਈ? ਗ੍ਰੀਨ ਪੀਸ ਸੋਲਰ? ਇਹ ਤਾਂ ਪ੍ਰੀਤ ਦਾ ਕੰਮ ਹੈ। ਹਾਂਜੀ ਦਾਦੂ, ਇਹ ਡੈਡ ਦਾ ਹੀ ਬਿਜ਼ਨਸ ਹੈ, ਇਹ ਦਿਖਾਉਣ ਨੂੰ ਤਾਂ ਮੈਂ ਤੁਹਾਨੂੰ ਲੈ ਕੇ ਆਈ ਸੀ। ਹਾਏ ਦੀਦੀ। ਹੈਲੋ ਪਰੀ। ਹੈਲੋ ਸਰ। ਮੈਂ ਦਾਦੂ ਨੂੰ ਡੈਡ ਦਾ ਬਿਜ਼ਨਸ ਦਿਖਾਉਣ ਲਈ ਲੈ ਕੇ ਆਈ ਸੀ। ਦਾਦੂ, ਮੋਮ ਦਾ ਬਿਜ਼ਨਸ ਮੈਂ ਤੁਹਾਨੂੰ ਉੱਤੇ ਦਿਖਾਉਣੀ ਹੈ। ਹੁਣ ਤੂੰ ਉੱਪਰ ਲੈ ਕੇ ਜਾਏਂਗੀ? ਚਲੋ ਚਲੋ। ਡੈਡ। ਸਤਿ ਸ਼੍ਰੀ ਅਕਾਲ ਡੈਡ। ਹਾਏ ਦੀਦੀ। ਹਾਏ। ਦਾਦੂ, ਇਹ ਹੈ ਮੋਮ ਦਾ ਬਿਜ਼ਨਸ। ਇਹ ਤਾਂ ਪਲਾਨ ਨਕਲੀ ਲੱਗਦੇ ਨੇ। ਨਹੀਂ ਦਾਦੂ, ਇਹ ਸਾਰਾ ਕੁਝ ਅਸਲੀ ਹੈ। ਅੱਛਾ ਅੱਛਾ, ਇਹ ਤੇ ਪ੍ਰੀਤ ਬਹੁਤ ਵਧੀਆ ਤੁਸੀਂ ਬਿਜ਼ਨਸ ਕਰ ਰਹੇ ਹੋ। ਪ੍ਰੀਤ, ਇਦਾਂ ਹੀ ਕੈਨੇਡਾ 'ਚ ਨਾਲੇ ਬਿਜ਼ਨਸ ਕਰੀ ਜਾਓ। ਹਾਂਜੀ ਡੈਡ। ਨਾਲੇ ਇਨਵਾਇਰਮੈਂਟ ਨੂੰ ਸੇਵ ਕਰੀ ਜਾਓ। Happy birthday to you. Happy birthday to you. ਪਰੀ, ਤੈਨੂੰ ਮੇਰਾ ਬਰਥਡੇ ਯਾਦ ਸੀ? ਹਾਂਜੀ ਦਾਦੂ, ਅਸੀਂ ਤਾਂ ਹਰ ਸਾਲ ਤੁਹਾਡਾ ਬਰਥਡੇ ਮਨਾਉਂਦੇ ਆ। ਚਲੋ ਦਾਦੂ, ਫੂਕ ਮਾਰੋ। ਨਿਸ਼ਾ ਪੁੱਤਰ,
ਹੁਣ ਮੇਰੇ ਵੱਲੋਂ ਕਿਹੜੇ ਹੋਟਲ ਚ ਪਾਰਟੀ ਕਰਨੀ ਹੈ? ਡੈਡੀ ਜੀ, ਜੇ ਤੁਸੀਂ ਪਾਰਟੀ ਦੇਣੀ ਹੈ ਤਾਂ ਕਿਸੇ ਹੋਰ ਥਾਂ ਤੇ ਦੋ। ਕਿੱਥੇ ਬੇਟਾ? ਦਾਦੂ ਜੀ ਸਰਪ੍ਰਾਈਜ਼। ਨਾ ਕੋਈ ਸਾਡਾ ਆਪਣਾ ਨਾ ਸਾਡਾ ਘਰ ਬਾਹਰ ਹੈ, ਮੰਮੀ ਪਾਪਾ ਕਿਹੜੀ ਗੱਲੋਂ ਚੱਲੇ ਕਿਉਂ ਵਿਸਾਰ ਹੈ, ਛੋਟੀ ਜਿਹੀ ਸ਼ਰੀਰਾਂ ਕੋਲੋਂ ਗਲਤੀ ਕੀ ਹੋਈ, ਛੱਡ ਕੇ ਇਕੱਲੇ ਕਿਉਂ ਆਤਮਾ ਨਾ ਰੋਈ, ਛੱਡ ਚੱਲੇ ਚੋਰਾਂ ਵਾਂਗੂ ਸਾਨੂੰ ਵਿੱਚ ਮਜ਼ੇਦਾਰ ਹੈ, ਦੱਸੋ ਸਾਡਾ ਕਿਹੜਾ ਕਿਹੜਾ ਸਾਡਾ ਪਰਿਵਾਰ ਹੈ, ਨਾ ਖੇਡਾਂ ਨਾ ਖੜਾਉਣਾ, ਰੁੱਸੇ ਨੂੰ ਕਿਸੇ ਨਾ ਮਨਾਉਣਾ, ਮਾਂ ਦਾ ਦੁੱਧ ਵੀ ਨਾ ਪੀਤਾ, ਸਾਨੂੰ ਕਿਹਨੇ ਮੋਢੇ ਲਾਉਣਾ, ਦੇ ਕੇ ਜਨਮ ਜਿਵੇਂ ਕੀਤਾ ਅਹਿਸਾਨ, ਆਪਣੀ ਹੀ ਔਲਾਦ ਦਾ ਕੀਤਾ ਅਪਮਾਨ, ਇਹ ਕੈਸੀ ਲੋਰੀ, ਇਹ ਡੋਲੀ ਕੈਸੀ ਤੋਰੀ, ਕਿਹੜੇ ਕਰਮਾਂ ਦੀ ਪਾ ਦਿੱਤੀ ਮਾਰ, ਦੱਸੋ ਸਾਡਾ ਕਿਹੜਾ ਕਿਹੜਾ ਸਾਡਾ ਪਰਿਵਾਰ, ਹੋ ਪੈਸੇ ਦੀ ਗਰੀਬੀ ਜਾਂ ਹੋਰ ਮਜਬੂਰੀ, ਸਮਾਜਿਕ ਤਨਾਵਾਂ ਜਾਂ ਸੋਚ ਮਗਰੂਰੀ, ਇੱਥੇ ਰਹਿੰਦੇ ਹਾਂ ਆਜ਼ਾਦ, ਸਾਨੂੰ ਦੁਨੀਆ ਨਾ ਯਾਦ, ਸਾਨੂੰ ਭਾਲਦੇ ਅਮੀਰ ਜਿਹਦੇ ਹੁੰਦੀ ਨਾ ਔਲਾਦ, ਸੰਸਥਾ ਦੀ ਰਹਿਬਰ ਸਾਨੂੰ ਵਾਂਗ ਕਰਤਾਰ, ਦੱਸੋ ਸਾਡਾ ਕਿਹੜਾ ਕਿਹੜਾ ਸਾਡਾ ਪਰਿਵਾਰ, ਦਾਦੂ ਦਾਦੂ ਦਾਦੀ। ਓ ਸਿੱਧੂ ਸਾਹਿਬ, ਤੁਸੀਂ ਇੱਥੇ? ਓ ਮੇਰਾ ਜਿਗਰੀ ਯਾਰ, ਇੰਨੇ ਚਿਰਾਂ ਬਾਅਦ ਮਿਲਿਆ। ਵੇਖੋ ਜੀ, ਆਪਾਂ ਤਾਂ ਆਪਣੇ ਬੱਚੇ ਭਰਾ ਲਿਖਾ ਕੇ ਬਾਹਰ ਸੈੱਟ ਕਰ ਦਿੱਤੇ, ਹੁਣ ਇਹਨਾਂ ਦੀ ਸੇਵਾ ਕਰਦੇ ਆ। ਇਹਨਾਂ ਨਾਲ ਮੇਰਾ ਰਿਸ਼ਤਾ ਇੱਕ ਪਰਿਵਾਰ ਵਾਂਗ ਬਣ ਗਿਆ। ਬਹੁਤ ਚੰਗੀ ਗੱਲ ਹੈ ਸਿੱਧੂ ਸਾਹਿਬ। ਮੈਂ ਵੇਖਦਾ ਜੋ ਮਾਪੇ ਇਹਨਾਂ ਨੂੰ ਇੱਥੇ ਅਨਾਥ ਬਣਾ ਕੇ ਛੱਡ ਜਾਂਦੇ ਆ, ਪਰ ਇਹ ਬੱਚੇ ਵੀ ਆਪਣੀ ਕਿਸਮਤ ਵਿੱਚ ਕੁਛ ਲਿਖਾ ਕੇ ਲੈ ਕੇ ਆਏ ਆ। ਇਹਨਾਂ ਬੱਚਿਆਂ ਨੂੰ ਬੇ ਔਲਾਦ ਅਮੀਰ ਲੋਕ ਇੱਥੇ ਆ ਕੇ ਵੱਡੀਆਂ ਵੱਡੀਆਂ ਕਾਰਾਂ ਵਿੱਚ ਲੈ ਜਾਂਦੇ ਹਨ ਅਤੇ ਆਪਣੀ ਵਿਰਾਸਤ ਸਮਝ ਕੇ ਇਹਨਾਂ ਨੂੰ ਪਾਲਦੇ ਹਨ ਅਤੇ ਪੜ੍ਹਾ ਲਿਖਾ ਕੇ ਵੱਡੀ ਸ਼ਖਸੀਅਤ ਦੇ ਮਾਲਕ ਬਣਾਉਂਦੇ ਹਨ। ਅਤੇ ਇਹ ਬੱਚੇ ਆਮ ਤੌਰ 'ਤੇ ਚੰਗੇ ਘਰਾਂ ਦੇ ਵੀ ਹੁੰਦੇ ਹਨ, ਕਈ ਵਾਰੀ ਅਣਸਖਾਮੀ ਘਟਨਾ ਹੋਣ ਕਰਕੇ ਜਿਵੇਂ ਐਕਸੀਡੈਂਟ ਵਗੈਰਾ ਹੋਣ ਕਰਕੇ ਇਹ ਕਿਸਮਤ ਵਾਲੇ ਬੱਚੇ ਇਕੱਲੇ ਹੀ ਬਚ ਜਾਂਦੇ ਹਨ। ਸਮਝ ਨਹੀਂ ਆਉਂਦਾ, ਲੋਕ ਇੰਨੇ ਪਿਆਰੇ ਪਿਆਰੇ ਬੱਚਿਆਂ ਨੂੰ ਇੱਥੇ ਛੱਡ ਕੇ ਕਿਉਂ ਜਾਂਦੇ ਨੇ? ਕਈ ਮਾਪਿਆਂ ਦੀ ਗੁਪਤ ਮਜਬੂਰੀ ਹੁੰਦੀ ਹੈ ਅਤੇ ਉਹ ਆਪਣੀ ਇਸ ਮਜਬੂਰੀ ਕਾਰਨ ਇਹ ਬੱਚੇ ਉਹਨਾਂ ਦੀ ਮਜਬੂਰੀ ਦਾ ਸ਼ਿਕਾਰ ਹੋ ਕੇ ਇੱਥੇ ਆ ਜਾਂਦੇ ਹਨ, ਪਰ ਇਹ ਬੱਚੇ ਆਪਣੇ ਆਪ ਵਿੱਚ ਨਿਰਦੋਸ਼ ਹੁੰਦੇ ਹਨ। ਸਮਾਜ ਵਿੱਚ ਇਹਨਾਂ ਨੂੰ ਸਨਮਾਨ ਨਾਲ ਜਿਉਣ ਦਾ ਪੂਰਾ ਅਧਿਕਾਰ ਹੈ। ਵਾਹ ਸਿੱਧੂ ਸਾਹਿਬ, ਮੈਂ ਤਾਂ ਸੋਚਿਆ ਸੀ ਤੁਸੀਂ ਰਿਟਾਇਰਮੈਂਟ ਤੋਂ ਬਾਅਦ ਵਿਹਲੇ ਹੋ ਗਏ ਹੋ, ਪਰ ਉਸ ਅਕਾਲ ਪੁਰਖ ਨੇ ਤੁਹਾਡੇ ਉੱਪਰ ਬੜੀ ਵੱਡੀ ਜ਼ਿੰਮੇਵਾਰੀ ਲਾਤੀ। ਪਰਮਜੀਤ ਸਿੰਘ ਜੀ, ਆਓ ਤੁਹਾਨੂੰ ਮੈਂ ਇਸ ਸੰਸਥਾ ਦੇ ਮੈਂਬਰਾਂ ਨਾਲ ਮੁਲਾਕਾਤ ਕਰਾਵਾਂ।
ਇਹ ਸਾਡੇ ਮੈਂਬਰ ਹਨ ਜੋ ਬੜੇ ਕਾਰਜਸ਼ੀਲ ਹਨ। ਇਹ ਬੱਚਿਆਂ ਨੂੰ ਯੋਗਾ ਸਿਖਾਉਂਦੇ ਹਨ। ਇਹ ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਧਿਆਨ ਰੱਖਦੇ ਹਨ। ਇਹ ਸਾਡੇ ਬੰਸਲ ਸਾਹਿਬ ਚੇਅਰਮੈਨ ਹਨ ਜੋ ਬਹੁਤ ਵਧੀਆ ਪ੍ਰਬੰਧਕ ਹਨ। ਬਹੁਤ ਵੱਡਾ ਤੁਸੀਂ ਕੰਮ ਕਰ ਰਹੇ ਹੋ ਇਸ ਆਸ਼ਰਮ 'ਚ। ਇਹਨਾਂ ਸਾਰਿਆਂ ਦੀ ਇੰਨੀ ਸੇਵਾ ਕਰਦੇ ਹੋ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ,